ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਗੁਰਮੁਖਾਂ ਪਿਆਰਿਆਂ ਨੇ ਕਿਹਾ ਸੀ ਕਫ ਬਹੁਤ ਜ਼ਿਆਦਾ ਹੁੰਦਾ ਹੈ, ਇਸ ਲਈ ਇਹ ਵੀਡੀਓ ਬਣਾ ਰਹੀ ਹਾਂ ਵਾਹਿਗੁਰੂ ਜੀ, ਜਿਸ ਵਿੱਚ ਇਹ ਪਾਣੀ ਆਪ ਜੀ ਬਣਾਓ ਤੇ 10 ਦਿਨ ਲਗਾਤਾਰ ਪੀਣਾ ਹੈ ਵਾਹਿਗੁਰੂ ਜੀ। ਪਾਣੀ ਫਿਰ 10 ਦਿਨ ਦਾ ਬ੍ਰੇਕ ਲੈਣਾ ਹੈ। ਤੇ ਵਾਹਿਗੁਰੂ ਜੀ ਜਿਹੜਾ ਤੁਸੀਂ ਬਰਤਨ ਦੇਖ ਰਹੇ ਹੋ, ਇਹ ਬਰਤਨ ਵਾਹਿਗੁਰੂ ਜੀ ਬਰਾਸ ਦਾ ਹੈ। ਤੁਸੀਂ ਕੋਈ ਵੀ ਬਰਤਨ ਯੂਜ਼ ਕਰ ਸਕਦੇ ਹੋ ਵਾਹਿਗੁਰੂ ਜੀ। ਤੇ ਪਾਣੀ ਦੀ ਕੁਆਂਟੀਟੀ ਜੇ ਇੱਕ ਜਣੇ ਨੇ ਪੀਣੀ ਹੈ ਤੇ ਇੱਕ ਪੂਰਾ ਗਿਲਾਸ ਭਰ ਕੇ, ਜਦੋਂ ਉਹ ਪਾਣੀ ਆਧਾ ਰਹਿ ਜਾਏਗਾ ਫਿਰ ਉਹ ਪੀ ਲੈਣਾ ਹੈ ਵਾਹਿਗੁਰੂ ਜੀ। ਜਿੱਦਾਂ ਆਪ ਦੇਖ ਰਹੇ ਹੋ, ਹੁਣ ਅਦਰਕ ਪਾਉਣੀ ਹੈ ਉਸ ਪਾਣੀ ਵਿੱਚ। ਤੇ ਅਦਰਕ ਵਾਹਿਗੁਰੂ ਜੀ ਤੁਸੀਂ ਦੇਖ ਲੈਣਾ ਜਿੰਨੀ ਪਾਣੀ ਹੈ, ਮੈਂ ਥੋੜੀ ਸੀ ਪਾ ਰਹੀ ਹਾਂ। ਤੇ ਉਹਨੂੰ ਅਦਰਕ ਨੂੰ ਪੀਸਣਾ ਹੈ, ਠੀਕ ਹੈ ਵਾਹਿਗੁਰੂ ਜੀ। ਤੇ ਪੀਸ ਕੇ ਹੀ ਪਾਉਣੀ ਹੈ, ਤੁਸੀਂ ਦੇਖ ਲੈਣਾ। ਅਗਰ ਬੱਚੇ ਨੂੰ ਦੇਣਾ ਤਾਂ ਬਿਲਕੁਲ ਥੋੜੀ ਅਦਰਕ ਹੈ ਨਾ ਪੀਸ ਕੇ ਪਾਣਾ ਵਾਹਿਗੁਰੂ ਜੀ। ਤੇ ਇਸ ਵਿੱਚ ਅਦਰਕ ਦੇ ਨਾਲ ਇਹ ਮੁਲੱਠੀ ਸਟਿਕ ਹੈਗੀ ਹੈ ਵਾਹਿਗੁਰੂ ਜੀ, ਉਹ ਵੀ ਪਾਣੀ ਹੈ। ਤੇ ਹੁਣ ਪਾਣੀ ਨੂੰ ਵਾਹਿਗੁਰੂ ਜੀ, ਪਾਣੀ ਨੂੰ ਉਬਾਲ ਲਿਓ 15 ਮਿੰਟ ਤੱਕ ਵਾਹਿਗੁਰੂ ਜੀ। ਇਹ ਪਾਣੀ ਉਬਾਲ ਲੈਣਾ ਵਾਹਿਗੁਰੂ ਜੀ ਤੁਸੀਂ। ਇਹ ਪਾਣੀ ਵਾਹਿਗੁਰੂ ਜੀ ਪ੍ਰਸ਼ਾਦਾ ਛਕਣ ਤੋਂ 15-20 ਮਿੰਟ ਬਾਅਦ ਪੀਣਾ ਹੈ ਵਾਹਿਗੁਰੂ ਜੀ। ਤੇ ਇੱਕ ਹੋਰ ਪਾਣੀ ਦੱਸਾਂਗੀ ਜਿਹੜਾ ਖਾਲੀ ਪੇਟ ਪੀਣਾ ਹੁੰਦਾ ਹੈ, ਉਸਦੇ ਵੀ ਬਹੁਤ ਫਾਇਦੇ ਨੇ ਵਾਹਿਗੁਰੂ ਜੀ। ਸਮਾਗਮ ਵਿੱਚ ਦੱਸਿਆ ਸੀ ਉਸ ਪਾਣੀ ਬਾਰੇ। ਗੁਰਮੁਖਾਂ ਨੇ ਪਾਣੀ ਪੀਣਾ ਸ਼ੁਰੂ ਕੀਤਾ, ਉਹਨਾਂ ਨੂੰ ਵਾਹਿਗੁਰੂ ਜੀ ਬਹੁਤ ਵਧੀਆ ਸਿਹਤ ਦੇ ਫਾਇਦੇ ਮਿਲੇ ਹੈ ਵਾਹਿਗੁਰੂ ਜੀ। ਤੇ ਤੁਸੀਂ ਉਹ ਵੀ ਪਾਣੀ ਤੁਸੀਂ ਜ਼ਰੂਰ ਪੀਣਾ, ਤੇ ਮੈਂ ਉਹ ਵੀਡੀਓ ਜ਼ਰੂਰ ਜਲਦੀ ਬਣਾਵਾਂਗੀ ਵਾਹਿਗੁਰੂ ਜੀ। ਤੁਸੀਂ ਹੁਣ ਵਾਹਿਗੁਰੂ ਜੀ ਵੀਡੀਓ ਦਾ ਆਨੰਦ ਲਓ ਜੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।